हाँ जी, अस्सलाम वालेकुम। क्या हाल है? ठीक हो? उम्मीद कर रहा सारे दोस्त भरा ठीक ठाक होने के। सुबह सुबह का टाइम जो दोस्तों मैं आया डेरे से आके जानवरों सारा सैडा से बन के पट्टे छटे पहाड़े जे ते बाकी जान जोगी नु वेखो कहिंजे इंज ठंड लगदी पे जी मेरे पो पे आए कहिंजे कमी जांदा जे पे बह के इहदा की सीन है पता नहीं कोई समझ ही नहीं आया। ते कालू बाकी कालू दा आके काम वेखे कारनामा पाया हो सारी पैनल तोड़ के ना तोड़ के ते ऐ सुटियां ਆਪੇ ਵੇ ਹੁਣ ਕਿੱਡਾ ਸ਼ਰੀਫ ਬਣ ਕੇ ਫਿਰਦਾ ਜੇ ਪਿਆ। ਓਏ ਕਾਲੇ ਐ ਕੀ ਤਈ ਬੜਾ ਬਦਮਾਸ਼ ਹੈ ਪਾ ਜੀ, ਕਾਲਾ ਨੂੰ ਪੈ ਜਾਂਦਾ ਹੁੰਦਾ ਜੀ। ਓਏ ਦੋਸਤੋ, ਹੁਣ ਮੈਂ ਜੋਗੀ ਨੂੰ ਲੈ ਕੇ ਬਾਹਰ ਕਮਾਨ ਖਾਣ ਖੜੀਏ, ਥੋੜ੍ਹਾ ਜਿਹਾ ਫਰੈਸ਼ ਕਰੀਏ ਕਿੰਜ ਬਹਿ ਕੇ ਠੰਡ ਨਾ ਕੰਮੀ ਜਾਂਦਾ ਜੇ ਪਿਆ। ਇੰਨੀ ਠੰਡ ਹੈ ਨਹੀਂ ਜਿੰਨੀ ਇਹਨੂੰ ਠੰਡ ਲੱਗੀ ਜਾਂਦੀ ਜੇ ਪਈ, ਅਤੇ ਕੱਲ੍ਹ ਇਹਨੂੰ ਮੈਂ ਧੁੱਪੇ ਵੀ ਬਣ ਗਿਆ ਹਾਂ ਸਗੋਂ। ਅਤੇ ਬਾਕੀ ਜਨਮੜ ਸਾਂਦਰ ਬੰਝ ਰਿਹਾ, ਮੈਂ ਸਮਝਿਆ ਸੀ ਰਾਤ ਨੂੰ ਬਾਰਿਸ਼ ਹੋਏਗੀ ਮਗਰ ਬਾਰਿਸ਼ ਨਹੀਂ ਹੋਈ। ਪਰਸੋਂ ਬਾਰਿਸ਼ ਹੋਈ ਸੀ ਰਾਤ ਨੂੰ ਕਾਫੀ ਜ਼ਿਆਦਾ, ਅਤੇ ਮੈਂ ਸਮਝਿਆ ਸੀ ਅੱਜ ਵੀ ਹੋਏਗੀ ਜਿਹੜੇ। ਅਤੇ ਮੈਂ ਜਾਨਵਰਾਂ ਨੂੰ ਅੰਦਰ ਬੰਨ ਗਿਆ, ਅਤੇ ਅੰਦਰ ਬਾਕੀ ਹੈ ਸਾਰੀ ਸਫਾਈ ਕਰਨ ਵਾਲੀ ਜੇ। ਅਤੇ ਜੋਗੀ ਨੂੰ ਮੈਂ ਪਹਿਲੇ ਸਭ ਤੋਂ ਪਹਿਲੇ ਘੁਮਾ ਫਿਰਾ ਲਿਆਈਏ, ਨਾਲ ਹੀ ਕਾਲੂ ਨੇ ਵੀ ਟੁੱਟ ਜਾਣਾ ਠੀਕ ਹੈ। ਅਤੇ ਕਾਲੂ ਨੇ ਸਾਡੇ ਨਾਲ ਵਾਰਦਾਤ ਹੈ ਭਾਈ ਜੇ, ਪੈਂਦਾ ਤੋੜ ਕੇ। ਇੱਕ ਦਿਨ ਪਹਿਲੇ ਵੀ ਇੱਕ ਪੈਨ ਟੁੱਟੀ ਸੀ ਅਤੇ ਅਸਾਂ ਗੌਰ ਨਹੀਂ ਕੀਤੀ, ਹਾਂ ਕਿ ਕੋਈ ਨਹੀਂ ਅਰੇ ਆਪ ਹੀ ਟੁੱਟ ਗਈ। ਅਤੇ ਅੱਜ ਉਹਨੇ ਇਹਨੇ ਸਾਰੀਆਂ ਹੀ ਰਾਤ ਮੈਂ ਰੱਸੀਆਂ ਵਾਲੇ ਟੁੱਕਦਾ ਜੇ, ਨਾਕਰ ਦਾ ਬਦਮਾਸ਼ੀ ਲਾਉਂਦਾ ਵੇ ਉਹਦੀ ਲੱਤ ਫੜਦਾ ਜੇ। ਓਏ ਬਾਲਾ, ਉਹਨੇ ਫੜ ਲਿਆ ਨਾ ਕਾੜੀ, ਛੱਡਣਾ ਨਹੀਂ ਹੋਵੇ। ਉਹ ਛੰਡਦਾ ਅਤੇ ਉਹਦਾ ਮੂੰਹ ਅੱਗੋਂ ਫੜਦਾ ਜੇ ਬੰਦਾ ਬੰਨ ਬੰਦਾ। ਇਹ ਪਤਾ ਨਹੀਂ ਕਿੱਥੋਂ ਹੱਡੀਆਂ ਚੁੱਕ ਲਿਆਂਦਾ ਜੇ, ਨਾ ਹੀ ਉਹਨੂੰ ਇਹਨੂੰ ਬਾਹਰ ਕੱਢਦੇ ਆ ਇੰਨਾ। ਇਹ ਹੱਡੀਆਂ ਲਿਆ ਕੇ ਅਤੇ ਸੁਭਰਦਾ ਨਾ ਉਹ ਉੱਥੇ ਖਲੋ ਕੇ, ਨਾ ਉਹ ਉੱਥੇ ਉਹ ਰੇੜੀ ਦੇ ਕੋਲ ਖਲੋ ਕੇ ਤਾਂ ਚੱਬਦਾ ਰਹੇਗਾ। ਇਹਨਾਂ ਦੀ ਕਦੀ ਕਦੀ ਆਪਸ 'ਚ ਫਾਈਟ ਵੀ ਹੋ ਜਾਂਦੀ ਜੇ ਹੱਡੀਆਂ 'ਤੇ। ਖਾਂਦਾ ਸੀ ਮੈਂ ਇੱਕ ਦਿਨ ਹੱਡੀ, ਅਤੇ ਮੈਂ ਕੋਲੋਂ ਦੀ ਨੰਘਾਇਆ ਅਤੇ ਵੱਡਾ ਪੈ ਗਿਆ। ਇਹ ਵੀ ਅੱਗੂ ਪੈ ਗਿਆ, ਕਿਹੜਾ ਘੱਟ ਜੇ ਕਿਸੇ ਨੂੰ। ਉਹਦੇ ਤੋਂ ਇੱਥੇ ਲੱਗ ਪਿਆ, ਉਹ ਇਹੋ ਇੱਥੇ ਸੁੱਕਣ ਲੱਗ ਪਿਆ ਜੇ। ਉਹ ਗੰਦਿਆ ਤੈਨੂੰ ਬਾਹਰ ਨਹੀਂ ਖੜਾ ਲਗਾ ਦੋਸਤੋ? ਲਓ ਜੀ ਮੈਂ ਤਾਲਾ ਖੋਲਾਂ, ਤਾਲਾ ਖੋਲ ਕੇ ਅਤੇ ਤਾਲਾ ਖੋਲ ਕੇ ਤੈਨੂੰ ਬਾਹਰ ਕੱਢੀਏ, ਬਾਹਰ ਥੋੜ੍ਹਾ ਜਿਹਾ ਘੁਮਾ ਫਿਰਾ ਲਿਆਈਏ, ਪੈ ਰਹੀ ਹੈ ਸੁਕੜਾ ਲਿਆਈਏ ਠੀਕ ਹੈ। ਅਤੇ ਚਾਬੀ ਕਿਹੜੀ ਛੇਤੀ ਐ ਜੀ? ਪਿੱਛੇ ਪਿੱਛੇ ਇੰਜ ਟੁੱਟਦਾ ਕਿਵੇਂ? ਚੱਲ ਜਾਗੀ ਚੱਲੀਏ, ਦੀਆਂ ਛਾਲਾਂ ਵੇਖ ਹੁੰਦੇ ਹੀ। ਓਏ ਓਏ ਉਹ ਖੁਸ਼ ਹੁੰਦਾ ਪਿਆ ਕਿ ਮੈਨੂੰ ਖੋਲਣ ਆ ਗਿਆ, ਤੇ ਉਹ ਗੋਨੂੰ ਘੂੜਦਾ ਕਰਦਾ ਅਗਦਾ। ਚਲੀਏ ਚਲੋ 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 ਦੋਸਤੋ, ਇਹਨੂੰ ਮੈਂ ਖੋਲਣਾ ਦੂਆ ਤਾਨਾ ਜ਼ਰਾ, ਤੇ ਵੀਡੀਓ ਬਾਅਦ ਚੋਂ ਬਣਾ ਦਿਆ ਠੀਕ ਹੈ। ਉਦੋਂ ਵੇਖੋ ਕਹਿੰਜੇ ਉਹ ਕਰਕੇ ਪੈਂਦਾ ਜੇ, ਮੁੜਦਾ ਨੀ ਘਾ ਲਿਆ। ਫਿਰ ਜਦੋਂ ਹੂ ਕੱਢ ਕੇ ਪੈਂਦਾ ਉਦੋਂ ਮੈਨੂੰ ਵੀ ਡਰ ਲੱਗਦਾ ਕਿ ਤੇ ਵੱਡਾ ਮੈਨੂੰ ਹੀ ਨਾ ਫੜ ਲਵੇ ਗੁੱਸਾ ਕੱਢ ਕੇ। ਉਹ ਫਿਰ ਬਹਿ ਜਾਂਦਾ, ਮੈਂ ਥੋੜ੍ਹਾ ਜਿਹਾ ਵਿਸ਼ਾ ਹੁੰਦਾ ਫਿਰ ਬਹਿ ਜਾਂਦਾ। ਹੁਣ ਉਹਨੂੰ ਪਤਾ ਰੇ ਦੀ ਸਲਾਹ ਰਹਿ ਗਈ, ਇਹਨੇ ਨਹੀਂ ਖੜਨਾ, ਫਿਰ ਉਹ ਪਿਛਾ ਹੋ ਕੇ ਬਹਿ ਜਾਂਦਾ ਜੇ। ਲਓ ਜੀ ਦੋਸਤੋ, ਇਹਨੂੰ ਮੈਂ ਖੋਲ ਲਿਆ ਜੇ, ਚੱਲ ਵੇਖਿਓ ਤੁਸੀਂ ਹੁਣ ਵੇਖਿਓ ਵੇਖਿਓ ਪਿਛਾ ਹੀ ਆਏ। ਉਸ ਦਿਨ ਵੀ ਅੰਜ ਖੁਸ਼ ਨਾ ਵਿੱਚ ਡਿੱਗ ਚੱਲਾ ਸੀ ਕਾਲਾ, ਕਾਲਾ ਅੱਗੇ ਅੱਗੇ ਮੂੰਹ ਦੇ ਉੱਤੇ ਚੜ੍ਹਦਾ, ਉਹ ਤਾਂ ਕਾਲਾ ਇੱਕ ਅੱਗੇ ਟੁੱਟੀ ਜਾਂਦਾ। ਓਏ ਓਏ ਖੁਸ਼ ਵੱਲ ਨਾ ਜਾ, ਉਹਦਾ ਸਿਰ ਫੜਦਾ ਜੇ ਉੱਤੋਂ। ਚੱਲ ਕਾਲਿਆ ਤੂੰ ਅੰਦਰ ਆਇਆ, ਤੈਨੂੰ ਨਹੀਂ ਖੜਨਾ, ਕਾਲਿਆ ਅੰਦਰ ਚੱਲ ਚੱਲ ਉੱਧਰ ਚੱਲ ਉੱਧਰ ਚੱਲ ਚੱਲ ਚੱਲ, ਤੈਨੂੰ ਨਹੀਂ ਖੜਨਾ ਹੈ, ਦਫਾ ਹੀ ਆ ਪਿਛਾ ਦਫਾ ਹੀ ਆ। ਇਹਨੂੰ ਕਾਲੇ ਨੂੰ ਮੇਰੀ ਸਲਾਹ ਕੇ ਨਾ ਖੜਾ, ਪਰ ਨਿਕਲ ਜਾਂਦਾ ਦਰਵਾਜ਼ਾ ਖੋਲ੍ਹਿਆ, ਨਹੀਂ ਸ਼ੂਟਰ ਹੀ ਥੱਲੂ ਦੀ ਨਿਕਲਣਾ। ਇੱਥੇ ਤੁਸੀਂ ਇਹਨੇ ਵੀ ਖਿੱਚ ਮਾਰ ਦੇਣੀ ਹੈ, ਬਾਕੀ ਮੈਂ ਵੀਡੀਓ ਬਾਅਦ 'ਚ ਬਣਾਉਂਦਾ। ਇੱਥੇ ਤੁਸੀਂ ਹੁਣ ਓਏ ਓਏ ਉਹ ਖਲੋ ਜਾ ਖਲੋ ਜਾ ਖਲੋ ਜਾ ਖਲੋ ਜਾ, ਦਰਵਾਜ਼ਾ ਬੰਦ ਕਰੀਏ ਪਹਿਲੇ, ਦਰਵਾਜ਼ਾ ਬੰਦ ਕਰੀ ਇੱਧਰ ਖਲੋ, ਇੱਥੇ ਇੱਥੇ ਖਲੋ, ਇੱਥੇ ਖਲੋ, ਇੱਥੇ ਖਲੋ। ਇਹਨੂੰ ਮੈਂ ਜ਼ਰਾ ਫੈਲੀਆਂ 'ਚ ਘੁਮਾ ਤਾਂ ਮੇਨ ਰੋਡ 'ਚ ਖਾਂਦੇ ਹਾਂ। ਲਓ ਜੀ ਸੁਸੂ ਕਰਨ ਲੱਗ ਪਿਆ, ਮੈਂ ਫੜਿਆ ਜੇ ਘੁੱਟ ਕੇ, ਇੱਥੇ ਇੱਕ ਕੁੱਤੀ ਨਸਦੀ ਆਈ ਕਿ ਕੁੱਤਾ ਸੀ,
ਇਹ ਉੱਡ ਕੇ ਉਹਨੂੰ ਪੈ ਗਿਆ ਕਾਲੂ ਉੱਥੋਂ ਸਰਕੇ ਦੌੜਦਾ ਉੱਡ ਕੇ ਉਹ ਚਿੱਟਾ ਜਿਹਾ ਉਹ ਲਾਉਂਦਾ ਜਾ ਵੇਖੋ ਇਹਨੇ ਖਿੱਚ ਮਾਰ ਹਟ ਜਾ ਹਟ ਜਾ ਹਟ ਜਾ ਗੰਦਿਆ ਉਹ ਇਹੋ ਕਾਲੂ ਅੱਗੇ ਲੜਨ ਗਿਆ ਹਟ ਜਾ ਬੰਦਾ ਬੰਨ ਬੰਦਾ ਬੰਨ ਕਾਲੂ ਉਹ ਸੜਕ ਤੇ ਖਲੋ ਗਿਆ ਉਹ ਵੇਖੋ ਮੈਂ ਜ਼ੂਮ ਹੀ ਨਹੀਂ ਕਰ ਸਕਦਾ ਦੋ ਟਾਇਰਾਂ ਇੱਕ ਹੱਥ ਨਾਲ ਉਹਨੂੰ ਫੜਿਆ ਅੱਜ ਬੜੀ ਕੁੱਸ ਕੇ ਫੜਿਆ ਅੱਜ ਕਾਲੂ ਆਇਆ ਜੋ ਆਇਆ ਜੋ ਅੱਜ ਉਹ ਖਲੋਤਾ ਸੜਕ ਤੇ ਉਹ ਹੁਣ ਉੱਡ ਗਏ ਉਹ ਕਾਲਿਆ ਇਧਰਾ ਇਧਰਾ ਦਰਵਾਜ਼ੇ ਅੱਗੇ ਕੁੱਤੀ ਇਹਨੂੰ ਉੱਡ ਉੱਡ ਪੈਂਦਾ ਹਜੇ ਪਿਆ ਨੂੰ ਜੀ ਦੋਸਤੋ ਅਸੀਂ ਹੁਣ ਇੱਧਰ ਆ ਗਏ ਜੋਗੀ ਉੱਥੋਂ ਮਾਰਦਾ ਆ ਜਾ ਪੂਰੇ ਪਹਾੜਾਂ ਨਾਲ ਖਿੱਚਿਆ ਇੱਥੇ ਆ ਕੇ ਹੁਣ ਰਾਂਦਾ ਖਲੋ ਗਿਆ ਜੀ ਉੱਧਰ ਇੱਥੋਂ ਹੋ ਕੇ ਨਾ ਗਈ ਹੈ ਨਾ ਕੁੱਤੀ ਨੱਸ ਗਈ ਹੈ ਇੱਥੋਂ ਹੋ ਕੇ ਅਤੇ ਦੌੜਦਾ ਉੱਥੋਂ ਇੱਥੇ ਆਇਆ ਗਿਆ ਤਾਂ ਨਹੀਂ ਕੀ ਹੋਇਆ ਵੇਖੋ ਇੱਥੇ ਬੂਟੀਆਂ ਖਾਧੀਆਂ ਜਾਂਦੀਆਂ ਜੇ ਪਿਆ ਕਾਲੂ ਵੀ ਖਾਂਦਾ ਵੀ ਖਾਂਦਾ ਜੇ ਪਿਆ ਇਹਨੂੰ ਹੁਣ ਅੰਦਰ ਲੈ ਕੇ ਚੱਲੀਏ ਅੰਦਰ ਲੈ ਕੇ ਚੱਲੀਏ ਅੰਦਰ ਜਾ ਕੇ ਬੰਨੀਏ ਬੜੀ ਖਿੱਚ ਮਾੜੇ ਸਾਹ ਚੜ ਗਏ ਹੋਏ ਅੱਲਾਹ ਅਕਬਰ ਇਹਨੂੰ ਅੰਦਰ ਚੱਲ ਕੇ ਬੰਨੀਏ ਬੂਟੀ ਛੋਟੀ ਥੋੜ੍ਹੀ ਜਿਹੀ ਖਾਂਦਾ ਪਿਆ ਖਾ ਲੈਂਦੇ ਉਹ ਫਿਰ ਅੰਦਰ ਬੰਨੀਏ ਜਾ ਕੇ ਠੀਕ ਹੈ ਦੋਸਤੋ ਜੋਗੀ ਨੂੰ ਲਿਆ ਕੇ ਉਹਨੇ ਅੰਦਰ ਬੰਨ ਛੜਿਆ ਜਿਹਦੀ ਜਗ੍ਹਾ 'ਤੇ ਬੰਨ ਛੜਿਆ ਠੀਕ ਹੈ ਅਤੇ ਹੁਣ ਜਾ ਕੇ ਮੈਂ ਘਰ ਜਾ ਕੇ ਇਹਦੇ ਵਾਸਤੇ ਰੋਟੀ ਜਾ ਕੇ ਘਰ ਵੀ ਇੱਕ ਅੱਡੀ ਜਾਣਾ ਪੈਂਦਾ ਜਾ ਕੇ ਰੋਟੀ ਛੱਡਦਾ ਇੰਤਜ਼ਾਮ ਕਰੀਏ ਫਿਰ ਆਵਾਂਗੇ ਫਿਰ ਆ ਕੇ ਇਹਨੂੰ ਧੁੱਪੇ ਬਾਹਰ ਬੰਨਾਂਗੇ ਇਹਨੂੰ ਠੰਡ ਬੜੀ ਹੈ ਜੀ ਲੱਗਦੀ ਇਹਨੂੰ ਜੇ ਧੁੱਪੇ ਬੰਨਾਂ ਕਢਾਂਗੇ ਅਤੇ ਕੋਸ਼ਾ ਸੁੱਕ ਬੜਾ ਗਿਆ ਕਿਉਂਕਿ ਹੁਣ ਜਿਹੜਾ ਨਾ ਰਾਸ਼ਨ ਪਾਣੀ ਦਾ ਇਹਦਾ ਇੰਤਜ਼ਾਮ ਜ਼ਰਾ ਮੱਠਾ ਪਿਆ ਕਿਉਂਕਿ ਇਹ ਅੱਗੋਂ ਕਣਕਾਂ ਪੱਕਣਗੀਆਂ ਤਾਂ ਫਿਰ ਹੀ ਅੱਗੋਂ ਜਾ ਕੇ ਰੋਟੀ ਹੈ ਤਾਂ ਅੱਗੋਂ ਦੁੱਧ ਵਾਲੂ ਵੀ ਨੱਸ ਗਈ ਹੈ ਗਾਂ ਦੁੱਧ ਵੀ ਨਹੀਂ ਆਉਂਦਾ ਅੱਗੋਂ ਉੱਦਾਂ ਮੈਂ ਹੁਣ ਦੁੱਧ ਨੂੰ ਮੁੱਲ ਲੈ ਕੇ ਪਾਉਂਦਾ ਪਿਆ ਕਿਲੋ ਦੁੱਧ ਨਾਲ ਇੱਕ ਅੰਡਾ ਅਤੇ ਨਾਲ ਕੋਈ ਦੋ ਕੋਈ ਰੋਟੀਆਂ ਜੋ ਆ ਇਹਨੂੰ ਪਾਈ ਦੀਆਂ ਰਾਤ ਨੂੰ ਸੁਬਾਹ ਵੀ ਰੋਟੀਆਂ ਪਾਈ ਦੀਆਂ ਠੀਕ ਹੈ ਅਤੇ ਬਾਕੀ ਕਾਲੂ ਨੂੰ ਫਿਰ ਹੜੇ ਕਿਤੋਂ ਹੱਡੀ ਚੁੱਕ ਲਿਆਉਂਦੀ ਜੇ ਵੇਖੋ ਇਹ ਕਾਲਾ ਹੱਡੀਆਂ ਹੀ ਚੁੱਕਦਾ ਲਿਆਉਂਦਾ ਪਤਾ ਨਹੀਂ ਕਿਸੋਂ ਇਹਨੂੰ ਜਿੰਨਾ ਕਾਲੇ ਦਾ ਤਾਂ ਮੈਂ ਇਹਦਾ ਹਿਸਾਬ ਲਾ ਲਿਆ ਕਾਲਾ ਇਹਦੇ ਨਾਲ ਬਹੁਤਾ ਖਾਈ ਜਾਂਦਾ ਵੱਡੇ ਨਾਲ ਕਾਲਾ ਇਸ ਟਾਈਮ ਜੇ ਨਿੱਕਾ ਤਾਂ ਬਹੁਤ ਜ਼ਿਆਦਾ ਮਾਸ਼ਾਲਾ ਖਾਂਦਾ ਬਹੁਤ ਹੀ ਜ਼ਿਆਦਾ ਅਤੇ ਇਹ ਵੇਖ ਲਓ ਹੁਣ ਥੱਕ ਕੇ ਬਹਿੰਦਾ ਪਿਆ ਚੱਲ ਬਾਈਆ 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 ਵੇਖੀ ਜਾਂਦਾ ਹੁਣ ਅੜੇ ਕੀ ਕਰੇਗਾ ਤਾਂ ਦੋਸਤੋ ਮੈਂ ਜਾ ਕੇ ਹੁਣ ਇੱਕੜੀ ਜਾ ਕੇ ਕੜੋ ਰੋਟੀ ਛੱਡਦਾ ਇੰਤਜ਼ਾਮ ਕਰਾ ਰੋਟੀ ਲਿਆ ਕੇ ਫਿਰ ਲਿਆ ਕੇ ਇਹਨੂੰ ਪਾਵਾਂਗੇ ਠੀਕ ਹੈ ਫਿਰ ਬਾਕੀ ਇਹਨੂੰ ਧੁੱਪੇ ਬਣਾਵਾਂਗੇ ਫਿਰ ਬਾਕੀ ਆਹ ਸਫਾਈ ਵੀ ਹੈ ਯਕੜਨ ਵਾਲੀ ਆ ਸਫਾਈ ਵੀ ਬਾਅਦ 'ਚੋਂ ਆ ਕੇ ਕਰਨੇ ਆ ਠੀਕ ਹੈ ਅਤੇ ਮੇਰੇ ਦੋਸਤੋ ਸਾਰੇ ਜਾਨਵਰਾਂ ਸਭ ਪੱਠਿਆਂ 'ਤੇ ਬੰਨ ਛੜੇ ਜਿਵੇਂ ਆ ਕੇ ਪੱਠੇ ਵੱਢ ਕੇ ਕੁਤਰ ਗਏ ਸਾਰੇ ਜਾਨਵਰਾਂ ਦੇ ਅੱਗੇ ਬੰਨ ਛੜਿਆ ਇਹਨੂੰ ਆ ਕੇ ਰੋਟੀ ਛੋਟੀ ਪਾ ਕੇ ਇੱਥੇ ਬੰਨਿਆ ਹਜੇ ਧੁੱਪੇ ਧੁੱਪ ਸੇਕਦੇ ਅਤੇ ਹੁਣ ਇੱਥੇ ਧੁੱਪ ਟੁੱਟ ਗਈ ਜੇ ਹੁਣ ਇੱਥੋਂ ਖੋਲ੍ਹ ਕੇ ਅਸੀਂ ਫਿਰ ਇਹਨੂੰ ਅੰਦਰ ਬੰਨੀਏ ਅਤੇ ਕਾਲੂ ਨੂੰ ਵੀ ਇੱਥੇ ਰਹਿਣ ਦਈਏ ਤਾਂ ਜਾ ਕੇ ਇੱਕ ਵਾਰੀ ਦੱਸੀ ਇੱਕ ਵਾਰੀ ਫਿਰ ਪੱਠੇ ਵੱਢ ਲਿਆਈਏ ਪੱਠੇ ਵੱਢ ਕੇ ਆ ਕੇ ਅਤੇ ਉਤਰ ਗਏ ਅਤੇ ਧਾੜ ਕੇ ਫਿਰ ਅਸਤਾੜੀ ਦਾ ਟਾਈਮ ਹੋ ਜਾਣਾ ਫਿਰ ਅਸਤਾੜੀ ਕਰਨ ਤੁਰ ਜਾਵਾਂਗੇ ਠੀਕ ਹੈ ਅਤੇ ਬਾਕੀ ਦੋਸਤੋ ਮੈਂ ਹੁਣ ਇਹਨੂੰ ਖੋਲ੍ਹ ਕੇ ਅੰਦਰ ਬੰਨੀਏ